ਜਿਹੜਾ ਭਈਆਲਾ ਵਾਲਾ ਮਸਲਾ ਹੈ ਇਹ ਕਿਵੇਂ ਹੱਲ ਕੀਤਾ ਜਾ ਸਕਦਾ ਪੰਜਾਬ ਵਿੱਚ? ਭਈਆਂ ਦਾ ਮਸਲਾ ਐਕਚੁਅਲੀ ਇੰਨਾ ਵੱਡਾ ਹੈ ਨਹੀਂ ਜਿੰਨਾ ਉਹਨੂੰ ਰੂਪ ਦਿੱਤਾ ਜਾ ਰਿਹਾ ਜਾਂ ਬਣਾਇਆ ਜਾ ਰਿਹਾ ਆ। ਤੁਹਾਡਾ ਖਾਲੀ ਉਖਲਾ ਹੋ ਗਿਆ ਤਾਂ ਉਹ ਕੁਦਰਤ ਦੇ ਨਿਯਮਾਂ ਅਨੁਸਾਰ ਭਰਨਾ ਆ। ਉਹ ਜਿਹੜਾ ਬਿਹਾਰ ਅਤੇ ਯੂਪੀ ਦੀ ਜਿਹੜੀ ਲੇਬਰ ਹੈ ਉਹਨੇ ਆ ਕੇ ਵੱਡੇ ਪੱਧਰ 'ਤੇ ਭਰਿਆ। ਇਹਦੇ ਵਿੱਚ ਵੱਡਾ ਜਿਹੜਾ ਕਾਰਨ ਹੋਇਆ ਜਨ ਸਿੰਘ ਜੀ ਇਹ ਪੰਜਾਬੀਆਂ ਦਾ ਕਰਤਾਰ ਮਰਿਆ, ਸਿੱਖਾਂ ਦਾ ਕਰਤਾਰ। ਇੱਕ ਵੀਰ ਨੇ ਬੜੀ ਪਿਆਰੀਆਂ 3-4 ਸਤਰਾਂ ਲਿਖੀਆਂ ਸਨ, ਕਹਿੰਦੇ ਵੀ ਇਹ ਝੋਨਾ ਲਾਉਣ ਆਉਂਦੇ ਸਨ ਅਤੇ ਵਾਪਸ ਚਲੇ ਜਾਂਦੇ ਸਨ। ਜਦੋਂ ਤੁਸੀਂ ਕਿਰਤ ਨਾਲੋਂ ਟੁੱਟੋਗੇ ਕੰਮ ਤਾਂ ਹੋਣਾ ਹੈ, ਕੰਮ ਤੁਸੀਂ ਨਹੀਂ ਕਰੋਗੇ ਹੋਰ ਕਰੂਗਾ। ਉਹ ਸਪੇਸ ਹੈ ਜਿਹੜੀ ਉਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਨੇ ਭਰ ਦਿੱਤੀ, ਅਸੀਂ ਖਾਲੀ ਕੀਤੀ। ਇੱਦਾਂ ਨਹੀਂ ਕਿ ਉਹਨਾਂ ਨੂੰ ਸਾਨੂੰ ਬਾਹਰ ਕੱਢ ਕੇ ਭਰਤੀ, ਇੱਦਾਂ ਨਹੀਂ ਆਇਆ। ਅਤੇ ਸਾਰੇ ਜਿਹੜੇ ਜਾ ਰਹੇ ਆ ਉਹਨਾਂ ਜੀਵੀ ਵੱਡੇ ਜਿਮੀਦਾਰਾਂ ਦੇ ਬੱਚੇ ਆ ਜਿਹੜੇ ਅਫੋਰਡ ਕਰ ਸਕਦੇ ਆ। ਜਿਹੜਾ ਗਰੀਬ ਬੰਦਾ ਤਾਂ ਅਫੋਰਡ ਹੀ ਨਹੀਂ ਕਰ ਸਕਦਾ, ਉਹ 25-30 ਲੱਖ ਨਹੀਂ ਅਫੋਰਡ ਕਰ ਸਕਦਾ। ਜਿਹੜਾ ਬੱਚਾ ਪੰਜਾਬੀ ਪੰਜਾਬ ਬੋਰਡ 'ਚੋਂ ਟੌਪ ਕੀਤਾ ਪੰਜਾਬੀ ਦੇ ਵਿੱਚ ਅਤੇ ਉਹ ਪ੍ਰਵਾਸੀ ਮਜ਼ਦੂਰਾਂ ਦੀ ਲੜਕੀ ਆ। ਸਰਕਾਰਾਂ ਵੀ ਇਹ ਗੱਲ ਲੋਕਾਂ ਦੇ ਮਨਾਂ 'ਚ ਪਾ ਰਹੀਆਂ ਨੇ ਕਿ ਕਿਸਾਨਾਂ ਦਾ ਕੰਮ ਹੀ ਧਰਨੇ ਲਾਉਣਾ ਰਹਿ ਗਿਆ ਵਾ, ਜਦੋਂ ਕਿ ਆਪਣੇ ਢਿੱਡ ਲਈ ਲਾ ਰਹੇ ਨੇ। ਹਾਂਜੀ ਦਰਸ਼ਕੋ, ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ, ਮੈਂ ਤੁਹਾਡਾ ਆਪਣਾ ਬੇਅੰਤ ਸਿੰਘ ਪਟਿਆਲਾ। ਗੱਲਬਾਤ ਕਰਨ ਦੇ ਲਈ ਬਹੁਤ ਸੂਝਵਾਨ ਡਾਕਟਰ ਖੁਸ਼ਹਾਲ ਸਿੰਘ ਜੀ ਸਾਡੇ ਨਾਲ ਜੁੜੇ ਨੇ। ਗੱਲਬਾਤ ਕਰਦੇ ਹਾਂ ਕਿਉਂਕਿ ਪੰਜਾਬ ਦੇ ਮੁੱਦਿਆਂ ਦੇ ਬਾਰੇ, ਜਿਵੇਂ ਕਿ ਤੁਸੀਂ ਵੇਖਿਆ ਕਿ ਪਿਛਲੇ ਦਿਨੀਂ ਭਈਆਵਾਦ ਦਾ ਬੜਾ ਰੌਲਾ ਪਿਆ, ਜਿੱਥੇ ਪੰਜਾਬੀ ਵੀ ਕੰਮ ਕਰਦੇ ਨੇ ਉੱਥੇ ਨਾਲ ਨਾਲ ਸਾਡੇ ਜਿਹੜੇ ਪ੍ਰਵਾਸੀ ਲੋਕ ਨੇ ਉਹ ਵੀ ਕੰਮ ਕਰਦੇ ਨੇ, ਉਹਨਾਂ ਨੂੰ ਆਪਣਾ ਪੇਟ ਪਾਲਣਾ। ਪਰ ਕਲੈਸ਼ ਹੁੰਦਾ ਇੱਕਾ ਦੁੱਕਾ ਜਗ੍ਹਾ 'ਤੇ, ਇਹਨੂੰ ਵੱਡੇ ਪੱਧਰ 'ਤੇ ਜਾਂ ਸਾਡੇ ਕੁਝ ਜਿਹੜੇ ਸਿੱਖ ਵੀਰ ਨੇ ਉਹਨਾਂ ਦੇ ਹੱਕ 'ਚ ਜਾ ਕੇ ਖੜਦੇ ਨੇ। ਇਸ ਗੱਲ ਨੂੰ ਕਿਵੇਂ ਰੋਕਿਆ ਜਾ ਸਕਦਾ, ਜਾਂ ਫਿਰ ਜਿਹੜਾ ਇੱਕ ਸਪੇਸ ਬਣੀ ਹੈ, ਜਿਹੜਾ ਖਲਾਅ ਪੈਦਾ ਹੋਇਆ ਉਹਨੂੰ ਰੋਕਣ ਵਾਸਤੇ ਕੀ ਉਪਾਅ ਕਰਨੇ ਚਾਹੀਦੇ ਨੇ? ਨਾਲ ਨਾਲ ਕਿਸਾਨਾਂ ਦਾ ਮੁੱਦਾ ਹੈ, ਔਰ ਇੱਕ MLA ਵੱਲੋਂ NRI ਵੀਰ ਦੀ ਕੋਠੀ ਦੱਬੀ ਜਾਂਦੀ ਹੈ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਜਿਹੜਾ ਭਈਆਲਾ ਵਾਲਾ ਮਸਲਾ ਹੈ ਇਹ ਕਿਵੇਂ ਹੱਲ ਕੀਤਾ ਜਾ ਸਕਦਾ ਪੰਜਾਬ ਵਿੱਚ? ਦੇਖੋ ਜੀ, ਜਿਹੜਾ ਭਈਆਂ ਦਾ ਮਸਲਾ ਐਕਚੁਅਲੀ ਇੰਨਾ ਵੱਡਾ ਹੈ ਨਹੀਂ ਜਿੰਨਾ ਉਹਨੂੰ ਰੂਪ ਦਿੱਤਾ ਜਾ ਰਿਹਾ ਜਾਂ ਬਣਾਇਆ ਜਾ ਰਿਹਾ ਆ। ਅਸਲ 'ਚ ਇੱਕ ਵੱਡੀ ਸੱਚਾਈ ਤਾਂ ਇਹ ਹੈ ਕਿ ਜਿਹੜਾ ਸਿੱਖੀ ਦੇ 3 ਸਿਧਾਂਤ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਜੀ, ਕਿਰਤ ਕਰੋ ਦਾ ਪਹਿਲਾ ਜਿਹੜਾ ਨਿਯਮ ਸੀ, ਸਿਧਾਂਤ ਸੀ, ਜਿਹੜਾ ਸਿੱਖੀ ਦਾ ਬੇਸ ਤੁਰਾ ਸੀਗਾ ਜੀ ਜੀ, ਅਤੇ ਪੰਜਾਬੀ ਕਿਰਤ ਨਾਲੋਂ ਟੁੱਟਿਆ ਆ। ਜਦੋਂ ਪੰਜਾਬੀ ਜਾਂ ਸਿੱਖ ਕਿਰਤ ਨਾਲੋਂ ਟੁੱਟਿਆ ਤਾਂ ਉਹਦੀ ਬਾਏ ਪ੍ਰੋਡਕਟ ਕਈ ਹੋਰ ਬਣ ਪੈਦਾ ਹੋ ਗਏ ਆ, ਉਹਦੇ ਵਿੱਚੋਂ ਆ ਰੁਝਾਨ ਜਿਹੜੇ ਸਾਡੇ ਸਾਹਮਣੇ ਆ ਰਹੇ ਆ। ਕਿਉਂਕਿ ਪੰਜਾਬੀ ਜਦੋਂ ਕਿਰਤੀ ਹੈਗਾ, ਅਸੀਂ 47 ਤੱਕ ਵੀ ਸਾਡੇ ਬਹੁਤ ਸਾਰੇ ਸਾਡੇ ਕੋਲ ਇਵੇਂ ਦੇ ਪਰੂਫ ਨੇ ਕਿ 47 ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਆ ਟ੍ਰੈਜਡੀ ਹੈ ਜਿਹੜੀ ਪੰਜਾਬੀ ਸਮਾਜ ਨੇ, ਸਿੱਖ ਸਮਾਜ ਨੇ ਆਪਣੇ ਪਿੰਡੇ 'ਤੇ ਹੰਢਾਈ ਹੈ ਜੀ, ਅਤੇ ਉਹਦਾ ਆਰਥਿਕ ਤੌਰ 'ਤੇ ਅਤੇ ਸਮਾਜਿਕ ਤੌਰ 'ਤੇ ਬਹੁਤ ਵੱਡਾ ਨੁਕਸਾਨ ਹੋਇਆ ਸੀ। 10 ਲੱਖ ਬੰਦਾ ਜਿਹੜਾ ਆ ਉਹ ਪੰਜਾਬੀ ਜਿਹੜੇ ਆ ਉਹ ਵੰਡ ਦੀ ਭੇਟ ਚੜੇ ਆ ਚੜੇ ਸੀਗੇ। ਲੇਕਿਨ ਉਹਦੇ ਵਿੱਚ ਵੀ ਕਿਤੇ ਨਹੀਂ ਤੁਹਾਨੂੰ ਮਿਲਦਾ ਉਦੋਂ ਤੱਕ ਕਿ ਸਿੱਖ ਨੇ ਜਾਂ ਪੰਜਾਬੀ ਨੇ ਖੁਦਕਸ਼ੀ ਕੀਤੀ ਹੋਵੇ ਜੀ ਜੀ। ਪੰਜਾਬੀ ਡਾਕੂ ਬਣ ਗਏ, ਮਜਬੂਰੀ ਬਣ ਗਏ, ਕਈ ਹੋਰ ਪਾਸੇ ਚਲੇ ਗਏ, ਪਰ ਕਦੀ ਕੋਈ ਬੰਦਾ ਪੰਜਾਬੀ ਜਾਂ ਸਿੱਖ ਇਸ ਪਾਸੇ ਨਹੀਂ ਸੀ ਕਿ ਉਹਨੇ ਖੁਦਕਸ਼ੀ ਕਰ ਲਈ। ਖੁਦਕਸ਼ੀ ਕਰਨ ਦਾ ਰੁਝਾਨ ਹੈ ਜਿਹੜਾ ਇਹ ਸਾਡਾ ਜਿਹੜਾ 80ਵਿਆਂ ਤੋਂ ਬਾਅਦ ਵੱਡੇ ਪੱਧਰ 'ਤੇ ਅਸੀਂ ਦੇਖਿਆ ਹੈਗਾ ਆ। ਜਦੋਂ ਵੀ ਕੋਈ ਬੇਅੰਤ ਸਿੰਘ ਜੀ ਤੁਸੀਂ ਕੋਈ ਸੰਘਰਸ਼ ਲੜਦੇ ਹੋ, ਜੰਗ ਲੜਦੇ ਹੋ, ਤੇ ਜਿਹੜਾ ਜੰਗ ਜਦੋਂ ਹਾਰੀ ਜਾਂਦੀ ਹੈ ਜਿੱਤਦੀ ਨਹੀਂ ਜੀ, ਤਾਂ ਉਹਦੇ ਨਾਲ ਇੱਕ ਸੁਸਾਇਟੀ 'ਤੇ ਇੱਕ ਜਿਹੜਾ ਨਿਰਾਸ਼ਾ ਦਾ ਇੱਕ ਦੌਰ ਸ਼ੁਰੂ ਹੁੰਦਾ ਆ। ਉਹਦੇ ਵਿੱਚੋਂ ਕਈ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਪੈਦਾ ਹੁੰਦੀਆਂ ਨੇ ਜੀ। ਉਹਦੇ ਵਿੱਚੋਂ ਇੱਕ ਤਾਂ ਤੁਹਾਡਾ ਪ੍ਰਵਾਸ ਹੈ ਜਿਹੜਾ, ਕਿਉਂਕਿ ਜਦੋਂ ਇੱਥੇ ਨੌਜਵਾਨਾਂ ਦੇ ਨਾਲ ਬਹੁਤ ਅੱਤਿਆਚਾਰ ਹੋਇਆ, ਬਹੁਤ ਸਖਤੀ ਕੀਤੀ ਗਈ, ਤਾਂ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਜਿਸ ਪੱਧਰ 'ਤੇ ਉਹਨਾਂ ਦਾ ਖੂਨ ਖਰਾਬਾ ਹੋਇਆ ਜੀ, ਅਤੇ ਉਸ ਪੱਧਰ 'ਤੇ ਜਿਹੜੇ ਆ ਪੰਜਾਬੀ ਉਹ ਬਾਹਰ ਨੂੰ ਜਾਣਾ ਇੱਕ ਸੁਸਾਇਟੀ ਦੇ ਵਿੱਚ ਇੱਕ ਆਮ ਰੁਝਾਨ ਹੈ ਹੁੰਦਾ ਆ ਜੀ, ਆਪਣੇ ਬਚਾਅ ਵਾਸਤੇ। ਕਿਉਂਕਿ ਉਸ ਤੋਂ ਬਾਅਦ ਇੱਕ ਜਿਹੜਾ ਆ ਤੁਹਾਡਾ ਖੇਤੀ ਜਿਹੜੀ ਆਈ, ਖੇਤੀ ਇਨਕਲਾਬ ਆਇਆ, ਹਰਾ ਇਨਕਲਾਬ, ਉਹਦਾ ਵੀ ਇੱਕ ਪ੍ਰਭਾਵ ਪਿਆ ਕਿ ਸਾਡੀਆਂ ਜਿਹੜੀਆਂ ਫੈਮਿਲੀਆਂ ਛੁੱਟੀਆਂ ਹੋਈਆਂ, ਕਿਉਂਕਿ ਇੱਕ ਸਿੱਖੀ ਦਾ ਜਿਹੜਾ ਆ ਰੱਬ 'ਤੇ ਵਿਸ਼ਵਾਸ ਕਰਨ ਵਾਲੀ ਸੁਸਾਇਟੀ ਆ ਜਿਹੜੀ ਜੀ, ਜਦੋਂ ਉਹ ਗੈਰ ਕੁਦਰਤੀ ਇੱਕ ਰੁਝਾਨ ਪੈਦਾ ਹੁੰਦਾ ਆ ਇਹਦਾ ਨਸਬੰਦੀ ਦਾ ਜਾਂ ਅਸੀਂ ਕਹੀਏ, ਉਹਦੇ ਵਿੱਚ ਸਭ ਤੋਂ ਪਹਿਲਾਂ ਪੰਜਾਬੀ ਜਿਹੜਾ ਉਹਦਾ ਸ਼ਿਕਾਰ ਹੁੰਦੇ ਆ। ਉਹ ਪੰਜਾਬੀ ਸਮਾਜ ਨੇ ਸਭ ਤੋਂ ਪਹਿਲਾਂ ਉਹਨੂੰ ਅਡਾਪਟ ਕੀਤਾ, ਕਿਉਂਕਿ ਉਹਦਾ ਜਿਹੜਾ ਕਿੱਤਾ ਸੀ ਜ਼ਮੀਨਾਂ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਲੱਗਦਾ ਸਾਡੇ ਨਸ਼ਿਆਂ ਦੀ ਵੀ ਗੱਲ ਇਦਾਂ ਹੀ ਹੈ, ਜ਼ਮੀਨਾਂ ਨਾ ਵੰਡੀਆਂ ਜਾਣ, ਉਹਦੇ ਵਿੱਚੋਂ ਆ ਰੁਝਾਨ ਨਸ਼ਿਆਂ ਵਾਲਾ ਵੀ ਉਹ ਤੋਂ ਪੈਦਾ ਹੁੰਦਾ, ਇਹ ਵੀ ਪੈਦਾ ਹੁੰਦਾ। ਤਾਂ ਉਹਦੇ ਵਿੱਚ
ਜਿਹੜੀ ਸਪੇਸ ਖਾਲੀ ਹੋਈ ਵੱਡੇ ਪੱਧਰ ਤੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਜਿਹੜੇ ਆ ਜਿਹੜੀ ਲੇਬਰ ਆਉਂਦੀ ਸੀ ਉਹ ਸੀਜ਼ਨਲ ਲੇਬਰ ਆਉਂਦੀ ਸੀ, ਉਹ ਕਈ ਮਤਲਬ ਕਣਕ ਵੱਢਣ ਆ ਗਈ, ਝੋਨਾ ਵੱਢਣ ਆ ਗਈ, ਤਾਂ ਉਹ ਸੀਜ਼ਨ ਤੋਂ ਬਾਅਦ ਜਿਹੜਾ ਚਲੀ ਜਾਂਦੀ ਚਲੇ ਜਾਂਦੇ। ਉਹ ਹਰਾ ਇਨਕਲਾਬ ਨੇ ਕੰਬਾਈਨਾਂ ਲੈਂਦੀਆਂ, ਉਹਦਾ ਵੀ ਜਿਹੜਾ ਅਲਟਰਨੇਟਿਵ ਸਾਡੇ ਕੋਲ ਕਾਫੀ ਵੱਡੇ ਪੱਧਰ ਤੇ ਆ ਗਿਆ ਸੀ। ਲੇਕਿਨ ਜੀਰ ਪੈਡੀ ਦੀ ਜਿਹੜੀ ਹੈਗੀ ਆ ਫਸਲ, ਉਹਦੇ ਵਾਸਤੇ ਫਿਰ ਵੀ ਸਾਨੂੰ ਡਿਪੈਂਡ ਹੋਣਾ ਪੈਂਦਾ ਸੀ ਮਸ਼ੀਨਰੀ ਦਾ, ਇਹਦੇ ਵਾਸਤੇ ਆਉਂਦੇ ਸੀਗੇ। ਲੇਕਿਨ ਪਰਮਾਨੈਂਟ ਜਿਹੜੇ ਆ ਤੁਹਾਡੇ ਕੰਮ ਸੀ ਉਹਨਾਂ ਦੇ ਵਿੱਚ ਜਿਹੜਾ ਆ ਉਸ ਤਰ੍ਹਾਂ ਦੀ ਸ਼ਮੂਲੀਅਤ ਪ੍ਰਵਾਸੀ ਮਜ਼ਦੂਰਾਂ ਦੀ ਨਹੀਂ ਸੀ ਹੁੰਦੀ। ਜਦੋਂ ਕੋਈ ਸੁਸਾਇਟੀ ਦੇ ਵਿੱਚ ਬਾਹਰੋਂ ਸਪੇਸ ਖਾਲੀ ਹੈ, ਤੁਹਾਡਾ ਖਾਲੀ ਖਲਾਅ ਹੋ ਗਿਆ, ਤਾਂ ਉਹ ਕੁਦਰਤ ਦੇ ਨਿਯਮਾਂ ਅਨੁਸਾਰ ਭਰਨਾ ਆ। ਉਹ ਜਿਹੜਾ ਬਿਹਾਰ ਤੇ ਯੂਪੀ ਦੀ ਜਿਹੜੀ ਲੇਬਰ ਹੈ ਉਹਨੇ ਆ ਕੇ ਵੱਡੇ ਪੱਧਰ ਤੇ ਭਰਿਆ। ਹੁਣ ਇਹ ਤਾਂ ਨਹੀਂ ਹੋ ਸਕਦਾ ਕਿ ਜੇ ਤੁਸੀਂ ਬਾਹਰੋਂ ਲੇਬਰ ਲਾਓਗੇ ਤੇ ਉਹਦੇ ਨਾਲ ਜੁੜਿਆ ਕ੍ਰਾਈਮ ਨਾ ਆਵੇ, ਉਹਦੇ ਨਾਲ ਜੁੜੀਆਂ ਸਾਰੀਆਂ ਚੀਜ਼ਾਂ, ਕਿਉਂ ਕੋਈ ਦੇਵੀ ਦੇਵਤੇ ਤਾਂ ਹੈ ਨਹੀਂ ਗੇ। ਹਾਂ ਠੀਕ ਹੈ, ਗਰੀਬ ਹੈ ਔਰ ਗਰੀਬੀ ਦਾ ਚੰਗੀਆਂ ਮਾੜੀਆਂ ਆਦਤਾਂ ਵੀ ਨਾਲ ਹੀ ਆਉਣਗੀਆਂ, ਉਹ ਕੋਈ ਬਹੁਤ ਏਦਾਂ ਨਹੀਂ ਹੈਗਾ ਕਿ ਉਹ ਤੋਂ ਬਚਿਆ ਜਾਵੇ। ਦੇਖੋ ਕਿੰਨੀ ਕਮਾਲ ਦੀ ਗੱਲ ਹੈ ਕਿ ਸਾਡੇ ਪੰਜਾਬੀ ਦਗਮਜੇ ਮਾਰਦੇ ਆ, ਅਸੀਂ ਵਿਦੇਸ਼ਾਂ ਜਾ ਕੇ ਕਹਿੰਦੇ ਵੀ ਬੜੇ ਕਿਰਤੀ ਨੇ, ਸੱਚੀ ਕੋਈ ਸ਼ੱਕ ਨਹੀਂ ਹੈਗਾ ਵੀ ਬਹੁਤ ਕਿਰਤੀ ਵੀ ਨੇ, ਮਿਹਨਤ ਵੀ ਨੇ। ਇਹ ਮਿਹਨਤ ਕੇਵਲ ਵਿਦੇਸ਼ਾਂ ਵਿੱਚ ਹੀ ਕਿਉਂ, ਇੱਥੇ ਪੰਜਾਬ ਦੀ ਧਰਤੀ 'ਚ ਕਿਉਂ ਨਹੀਂ ਕੀਤੀ ਗਈ? ਦੇਖੋ ਇਹਦੇ ਦੋ ਵੱਡੇ ਕਾਰਨ ਨੇ। ਇੱਕ ਤਾਂ ਇੱਥੇ ਜਿਹੜਾ ਆ ਜਿਹੜਾ ਹਰੇਕ ਦਾ ਧਰਤੀ ਨਾਲ ਲਗਾਅ ਹੁੰਦਾ ਆ, ਉਹਦੇ 'ਚ ਸੁਪਨੇ ਉਹਦੇ ਨਾਲ ਜੁੜੇ ਹੋਣ। ਇਹ 84 ਤੋਂ ਬਾਅਦ ਸੁਪਨੇ ਮਰ ਗਏ, ਜਿਹੜੀ ਸਾਡੇ ਇੱਥੋਂ 86 ਲੋਕ ਸੀ ਉਹਨਾਂ ਨੇ ਪੰਜਾਬ ਨੂੰ ਰਹਿਣ ਜੋਗਾ ਬਣਾਇਆ ਹੀ ਨਹੀਂ। ਇੱਥੇ ਕਿਸੇ ਨੌਜਵਾਨ ਨੂੰ ਪੜ੍ਹ ਕੇ ਐਵੇਂ ਲੱਗਦਾ ਨਹੀਂ ਕਿ ਮੈਨੂੰ ਰੁਜ਼ਗਾਰ ਮਿਲੇਗਾ। ਅਤੇ ਬਾਕੀ ਆ ਜਿਹੜਾ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਰਹੀਆਂ, ਜਿਹੜੇ ਇੱਥੇ ਇੰਡਸਟਰੀ ਚਾਹੀਦੀ ਸੀ, ਜਿਹੜਾ ਲੋਕਾਂ ਨੂੰ ਰੁਜ਼ਗਾਰ ਦਿੰਦੀਆਂ, ਜਿਹੜੇ ਮੌਕੇ ਚਾਹੀਦੇ ਸੀਗੇ, ਉਹ ਸਾਡੀ ਸਿਆਸਤ ਨੇ ਇੱਥੇ ਪੈਦਾ ਨਹੀਂ ਕੀਤੇ, ਸਿਆਸਤਦਾਨਾਂ ਨੇ ਪੈਦਾ ਨਹੀਂ ਕੀਤੇ। ਉਹਨਾਂ ਦਾ ਇੱਕੇ ਕੰਮ ਰਿਹਾ, ਉਹ ਤਾਂ ਰਲ ਗਏ, ਬਿਊਰੋਕ੍ਰੇਸੀ ਨਾਲ ਰਲ ਗਏ, ਗੈਂਗਸਟਰ ਨਾਲ ਰਲ ਗਏ, ਨਸ਼ਾ ਦੇ ਇਹ ਜਿਹੜੇ ਵਪਾਰੀ ਸੀ ਉਹਨਾਂ ਨਾਲ ਰਲ ਕੇ ਪੈਸੇ ਦੇ ਵਿੱਚ ਉਹਨਾਂ ਨੇ ਦੇਣ ਲੈਣ ਕਰ ਲਿਆ। ਲੇਕਿਨ ਆਪਣੇ ਜਿਹੜੇ ਉਹਨਾਂ ਦੇ ਪਰਜਾ ਸੀ ਇੱਥੇ, ਅਸੀਂ ਕਹੀਏ ਜਿਹੜੇ ਉਹਨਾਂ ਦੇ ਲੋਕ ਸੀਗੇ, ਉਹਨਾਂ ਦੇ ਵਾਸਤੇ ਕੋਈ ਜਿਹੜਾ ਆ ਕੰਮ ਨਹੀਂ ਹੋਇਆ। ਤਾਂ ਉਸ ਸਪੇਸ ਦੇ ਵਿੱਚ ਉਹ ਜਿਹੜਾ ਆ ਇੱਕ ਕਈ ਕਿਸਮ ਦੇ ਜਿਹੜੇ ਰੁਝਾਨ ਪੈਦਾ ਹੋਏ। ਇਹਦੇ ਵਿੱਚ ਵੱਡਾ ਜਿਹੜਾ ਕਾਰਨ ਹੋਇਆ ਬੇਅੰਤ ਸਿੰਘ ਜੀ, ਇਹ ਪੰਜਾਬੀਆਂ ਦਾ ਕਿਰਦਾਰ ਮਰਿਆ, ਸਿੱਖਾਂ ਦਾ ਕਿਰਦਾਰ ਮਰਿਆ। ਕਿਰਦਾਰ ਜਿਹੜਾ ਜੋ ਡਿੱਗ ਜਾਏ ਫਿਰ ਉਹਨੂੰ ਚੱਕਣ ਵਾਸਤੇ ਕਈ ਪ੍ਰੋਬਲਮ ਆਉਂਦੀਆਂ ਨੇ। ਕਿਰਦਾਰ ਇਸ ਤਰ੍ਹਾਂ ਕਿ ਬਾਹਰ ਜਾਣਾ ਸਾਡੇ ਵਾਸਤੇ ਇੱਕ ਬਹੁਤ ਜਿਹੜਾ ਆਈਡੀਅਲ ਜਿਹੜਾ ਆ ਉਹ ਵਰਤਾਰਾ ਬਣ ਗਿਆ। ਗੁਰੂ ਗ੍ਰੰਥ ਸਾਹਿਬ ਨੂੰ ਵਰਤ ਕੇ ਭੈਣ ਭਰਾ ਦੇ ਫੇਰੇ ਕਰਾਏ ਜਾਂਦੇ ਆ। ਬਿਲਕੁਲ ਜੀ, ਝੂਠੇ ਵਿਆਹ, ਝੂਠੇ ਵਿਆਹ ਜਿਹੜਾ ਸਿੱਖੀ ਦੇ ਵਿੱਚ ਆਨੰਦ ਕਾਰਜ ਝੂਠਾ, ਅਸੀਂ 80 ਵਿਆਹ ਦਾ ਦੇਖਿਆ ਕਿਸੇ ਵੀ ਫਿਲਮ ਦੇ ਵਿੱਚ ਸਿੱਖਾਂ ਦੇ ਆਨੰਦ ਕਾਰਜ ਦਾ ਕੋਈ ਸੀਨ ਨਹੀਂ ਸੀ ਹੁੰਦਾ। ਕਾਰਨ ਕਿਉਂਕਿ ਝੂਠੀ ਨਾ ਅਰਦਾਸ ਹੋ ਸਕਦੀ ਹੈ, ਨਾ ਝੂਠਾ ਆਨੰਦ ਕਾਰਜ ਹੋ ਸਕਦਾ। ਲੇਕਿਨ ਅੱਜ ਅਸੀਂ ਦੇਖਦੇ ਹਾਂ ਸਾਡੀਆਂ ਫਿਲਮਾਂ ਦੇ ਵਿੱਚ, ਸਾਡੇ ਨਾਟਕਾਂ ਦੇ ਵਿੱਚ, ਕਿਸੇ ਵੱਡੇ ਪੱਧਰ ਤੇ ਤੁਹਾਡੇ ਸਮਾਜ ਦੇ ਵਿੱਚ ਹੀ ਹੋ ਰਿਹਾ। ਤੁਸੀਂ ਝੂਠੇ ਵਿਆਹਾਂ ਦੀ ਜੇ ਤੁਸੀਂ ਜਿਹੜੇ ਪੇਪਰ ਮੈਰਿਜ ਹੈ ਉਹ ਕਿੱਡਾ ਵੱਡਾ ਇਸ਼ਤਿਹਾਰ ਜਿਹੜਾ ਉਹ ਇੱਕ ਕਾਰੋਬਾਰ ਚੱਲ ਰਿਹਾ ਹੈਗਾ ਆ, ਉਹਦੇ ਨਾਲ ਪੰਜਾਬੀਆਂ ਦਾ ਕਿਰਦਾਰ ਜਿਹੜਾ ਮਰਿਆ ਆ। ਇੱਕ ਇਹਨੂੰ ਕਿਰਤ ਕਰਨੀ ਛੱਡ ਦਿੱਤੀ ਆ, ਦੂਜਾ ਇਹਦੇ ਨਾਲ ਉਹਦੇ ਸੁਸਾਇਟੀ 'ਚ ਆ ਗਿਆ ਆ। ਹੁਣ ਜਾਂ ਤਾਂ ਤੁਸੀਂ ਉਹ ਕੰਮ ਕਰੋ, ਸਪੇਸ ਹੈਗੀ ਹੈ ਉਸ ਸਪੇਸ, ਹੁਣ ਤੁਸੀਂ ਹੈ ਕਿ ਉਹਨੂੰ ਇਸ ਸਿਚੁਏਸ਼ਨ 'ਚ ਕਿਵੇਂ ਹੈਂਡਲ ਕਰਨਾ ਹੈ, ਇਹ ਵੱਡਾ ਸਵਾਲ ਹੈ। ਉਹਦੇ ਵਾਸਤੇ ਜਿਹੜਾ ਤੁਹਾਡਾ ਸਿੱਖੀ ਸਿਧਾਂਤ ਹੈ, ਕਿਉਂਕਿ ਇੱਕ ਤਾਂ ਵੱਡੀ ਗੱਲ ਇਹ ਹੈ ਕਿ ਜਿਹੜੀ ਵੱਡੀ ਜ਼ਿੰਮੇਦਾਰੀ ਹੈ ਜਾਂ ਜੱਟ ਭਾਈਚਾਰਾ ਹੈ ਜਿਹੜਾ ਸਿੱਖੀ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੇ ਵੱਡੇ ਪੱਧਰ ਤੇ ਜੁੜਿਆ ਸੀ, ਤਾਂ ਫਿਰ ਉਹ ਸੱਤਾ ਦੇ ਨਾਲ ਜੁੜਿਆ ਰਿਹਾ। ਉਹ ਉਹਨਾਂ ਦੀ ਆਬਾਦੀ ਪੰਜਾਬ ਦੇ ਵਿੱਚ 22% ਦੇ ਨੇੜੇ ਤੇੜੇ ਹੈਗੀ ਆ। ਲੇਕਿਨ ਉਹਨਾਂ ਤੋਂ ਇਲਾਵਾ ਵੀ ਲੋਕ ਰਹਿੰਦੇ ਆ ਪੰਜਾਬ ਦੇ ਵਿੱਚ, 37% ਦੇ ਨੇੜੇ ਤੇੜੇ ਜਿਹੜੇ ਦਲਿਤ ਭਾਈਚਾਰਾ ਆ, ਹੋਰ ਲੋਕ OBC ਹੈਗੇ ਆ। ਇਹਨਾਂ ਸਾਰਿਆਂ ਦੇ ਪੰਜਾਬ ਸਾਰਿਆਂ ਦਾ ਸਾਂਝਾ, ਕਿਸੇ ਇੱਕ ਸੁਸਾਇਟੀ ਦਾ ਨਹੀਂ ਹੈਗਾ, ਸਾਰਿਆਂ ਦਾ ਸਾਂਝਾ। ਉਹ ਇਹਦੇ ਵਿੱਚ ਉਹ ਹੁਣ ਲੱਗਦਾ ਕਿ ਜਿਹੜੇ ਵੱਡੇ ਜ਼ਿਮੀਂਦਾਰ ਨੇ ਜਾਂ ਅਲੀਟ ਸਿੱਖ ਨੇ ਉਹਨਾਂ ਦੇ ਬੱਚਿਆਂ ਨੇ ਸਿੱਖੀ ਨੂੰ ਲਗਭਗ ਜਿਹੜਾ ਵਧਾਵਾ ਦੇ ਦਿੱਤਾ ਹੈ, ਉਹ ਸਿੱਖੀ ਦੇ ਅਨੁਕੂਲ ਨਹੀਂ ਹੈਗੇ। ਤੇ ਹੁਣ ਜਿਹੜੀ ਸਿੱਖੀ ਆ ਉਹ ਰਹਿ ਗਈ ਗਰੀਬ ਦੇ ਵਾਸਤੇ। ਪਹਿਲਾਂ ਗੁਰੂ ਸਾਹਿਬ ਵੇਲੇ ਵੀ ਵੱਡੀ ਗਿਣਤੀ ਵਿੱਚ ਗਰੀਬ ਸਿੱਖ ਜਿਹੜਾ ਆ, ਗਰੀਬ ਵਰਗ ਦੇ ਵਿੱਚ ਲੋਕ ਜਿਹੜੇ ਸਿੱਖੀ ਦੇ ਵਿੱਚ ਆਏ, ਜਿਨ੍ਹਾਂ ਨੇ ਸਿੱਖੀ ਵਾਸਤੇ ਸਾਰੀਆਂ ਕੁਰਬਾਨੀਆਂ ਕੀਤੀਆਂ। ਪੰਜਾਂ ਪਿਆਰਿਆਂ ਤੋਂ ਦੇਖ ਲਓ ਉਹ ਕਿਸ ਤਰ੍ਹਾਂ ਦੇ ਲੋਕ ਸੀ, ਉਹਨਾਂ ਤੋਂ ਕੋਈ ਬਹੁਤ ਜਿਹੜਾ ਅਮੀਰ ਵਰਗ ਦੇ ਵਿੱਚੋਂ ਤਾਂ ਆਏ ਨਹੀਂ, ਜਿਨ੍ਹਾਂ ਨੇ ਸ਼ੀਸ਼ ਭੇਟ ਕੀਤੇ। ਨਾਲੇ ਬੇਅੰਤ ਸਿੰਘ ਜੀ ਇਹ ਲੋਕ ਉਹ ਸਨ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੀ ਜੀਵਨ 'ਚ ਨਹੀਂ ਸੀਗੇ, ਵੱਡੇ ਪਹਿਲੇ ਗੁਰੂ ਜਿਹੜੇ ਆ ਉੱਤਰਾਧਿਕਾਰੀ ਉਹ ਗਏ ਹੋਏ ਸੀ ਉਹਨਾਂ ਦੇ ਪਹਿਰੇਦਾਰ ਸਨ, ਉਹਨਾਂ ਦੇ ਪ੍ਰਚਾਰ ਵਿੱਚੋਂ ਆਏ ਸੀ। ਇਹ ਨਹੀਂ ਆਇਆ ਕਿ ਉਹ ਚਲ ਕਹਾਣੀਆਂ ਵੱਖਰੀਆਂ ਨੇ, ਲੇਕਿਨ ਉਹ ਸਿੱਖੀ ਨਾਲ ਬਹੁਤ ਨੇੜੇ ਜੁੜੇ ਹੋਏ ਸੀ ਜਿਹੜੇ ਆਏ ਸੀ। ਸੋ ਹੁਣ ਇਸ ਸਿਚੁਏਸ਼ਨ ਦੇ ਵਿੱਚ ਜਿਹੜੀ ਗਰੀਬ ਇੱਥੇ ਲੇਬਰ ਹੈਗੀ ਹੈ ਉਹਦੇ ਨਾਲ ਸਾਨੂੰ ਜਿਹੜਾ ਆ ਬਹੁਤ ਸੰਜੀਦਾ ਜਿਹੜੇ ਆ ਰਿਲੇਸ਼ਨ ਰੱਖਣੇ ਪੈਣੇ ਆ। ਇੱਕ ਤਾਂ ਪੰਜਾਬ ਦੀ ਤਰੱਕੀ ਦੇ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਹੈ, ਇਹ ਨਹੀਂ ਭੁੱਲਣਾ ਚਾਹੀਦਾ। ਤੇ ਅੱਜ ਪੰਜਾਬ ਡਿਪੈਂਡ ਹੋ ਚੁੱਕਿਆ ਹੈ
ਭਾਵੇਂ ਪੰਜਾਬ ਦੀ ਇੰਡਸਟਰੀ ਹੈ, ਪੰਜਾਬ ਦੀ ਖੇਤੀ ਹੈ, ਪੰਜਾਬ ਦੇ ਸਾਰੇ ਕਾਰੋਬਾਰ ਹੈ। ਕੋਈ ਇੱਕ ਕਾਰੋਬਾਰ ਵੀ ਐਵੇਂ ਦਾ ਨਹੀਂ ਹੈ ਜਿੱਥੇ ਤੁਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਬਾਹਰ ਕੱਢ ਕੇ ਪੰਜਾਬ ਦਾ ਚਲਾ ਲਓਗੇ। ਬਿਲਕੁਲ ਜੀ, ਇੱਕ ਵੀਰ ਨੇ ਬੜੀ ਪਿਆਰੀਆਂ 3-4 ਸਤਰਾਂ ਲਿਖੀਆਂ ਸਨ, ਕਹਿੰਦੇ ਵੀ ਇਹ ਝੋਨਾ ਲਾਉਣ ਆਉਂਦੇ ਸਨ ਤੇ ਵਾਪਸ ਚਲੇ ਜਾਂਦੇ ਸਨ, ਹੌਲੀ ਹੌਲੀ ਸਾਡੇ ਬੰਦੇ ਇਹਨਾਂ ਤੇ ਡਿਪੈਂਡ ਹੋ ਗਏ ਵੀ ਇਹਨਾਂ ਨੂੰ ਘਰਾਂ ਦੇ ਕੰਮ 'ਚ ਰੱਖ ਲਿਆ, ਘਰਾਂ ਦੇ ਕੰਮ 'ਚ ਰੱਖਿਆ, ਫਿਰ ਬੀਬੀਆਂ ਵੀ ਡਿਪੈਂਡ ਹੋ ਗਿਆ ਵੀ ਆਪਣੇ ਘਰ ਵਾਲ ਵੀ ਲਿਆ, ਕਿਚਨ ਦਾ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ, ਹਰੇਕ ਕੰਮ 'ਚ ਬੰਦੇ ਸਾਡੇ ਘਰਾਂ 'ਚ ਵੜ ਗਏ, ਹੁਣ ਰੇੜੀਆਂ ਆ ਗਏ ਆ। ਹੁਣ ਬੇਅੰਤ ਸਿੰਘ ਜੀ, ਜਦੋਂ ਤੁਸੀਂ ਕਿਰਤ ਨਾਲੋਂ ਟੁੱਟੋਗੇ, ਕੰਮ ਤਾਂ ਹੋਣਾ ਆ, ਕੰਮ ਤੁਸੀਂ ਨਹੀਂ ਕਰੋਗੇ ਹੋਰ ਕਰੂਗਾ। ਉਹ ਸਪੇਸ ਹੈ ਜਿਹੜੀ ਉਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਨੇ ਭਰ ਦਿੱਤੀ, ਅਸੀਂ ਖਾਲੀ ਕੀਤੀ, ਏਦਾਂ ਨਹੀਂ ਕਿ ਉਹਨਾਂ ਨੇ ਸਾਨੂੰ ਬਾਹਰ ਕੱਢ ਕੇ ਭਰਤੀ, ਏਦਾਂ ਨਹੀਂ ਆਇਆ, ਅਸੀਂ ਸਪੇਸ ਖਾਲੀ ਕੀਤੀ, ਅਸੀਂ ਬਾਹਰ ਗਏ। ਤੁਸੀਂ ਦੇਖੋ ਜਿਸ ਛੋਟੀ ਜਿਹੀ ਸਟੇਟ 'ਚ 26 ਲੱਖ ਪਰਿਵਾਰ ਹੋਣ ਤੇ ਉਹਨਾਂ ਦਾ 1.5 ਤੋਂ 2.5 ਲੱਖ ਬੱਚਾ ਹਰ ਸਾਲ ਬਾਹਰ ਜਾਂਦਾ ਹੋਵੇ ਤੇ 10 ਸਾਲਾਂ 'ਚ ਕਿੰਨੀ ਵੱਡੀ ਗਿਣਤੀ ਹੋ ਗਈ, ਤੇ ਸਾਰੇ ਜਿਹੜੇ ਜਾ ਰਹੇ ਆ ਉਹਨਾਂ ਵੱਡੇ ਜ਼ਿਮੀਂਦਾਰਾਂ ਦੇ ਬੱਚੇ ਆ ਜਿਹੜੇ ਅਫੋਰਡ ਕਰ ਸਕਦੇ ਆ। ਜਿਹੜਾ ਗਰੀਬ ਬੰਦਾ ਤਾਂ ਅਫੋਰਡ ਹੀ ਨਹੀਂ ਕਰ ਸਕਦਾ, ਉਹ 25 ਲੱਖ 30 ਲੱਖ ਨਹੀਂ ਅਫੋਰਡ ਕਰ ਸਕਦਾ, ਜਿਹੜਾ 50 ਲੱਖ ਰੁਪਇਆ ਦੇ ਸਕਦਾ ਉਹ ਬੰਦਾ ਅਫੋਰਡ ਕਰਦਾ, ਤਾਂ ਉਹ ਜ਼ਿਮੀਂਦਾਰ ਹੈ, ਉਹ ਆਮ ਬੰਦਾ ਕਿਰਤੀ ਜਿਹੜਾ ਛੋਟੇ ਲੈਵਲ ਦਾ ਕਿਰਤੀ ਨਹੀਂ ਹੋ ਜਾ ਸਕਦਾ। ਹੁਣ ਇਹ ਸਪੇਸ ਦੇ ਵਿੱਚ ਜਿਹੜਾ ਟਕਰਾਅ ਆ ਰਿਹਾ ਆ, ਮੈਨੂੰ ਲੱਗਦਾ ਇਸ ਟਕਰਾਅ ਨੂੰ ਆਹ ਜਿਹੜਾ ਦੌਰ ਹੈ ਇਹ ਸਿੱਖੀ ਦੇ ਵੀ ਉਲਟ ਹੈਗਾ ਆ ਕਿ ਭਈਆਂ ਤੋਂ ਆਹ ਨਾ ਖਰੀਦੋ ਆਹ ਚੀਜ਼ਾਂ। ਇਹ ਪਹਿਲਾਂ RSS ਨੇ ਵੀ ਸ਼ੁਰੂ ਕੀਤਾ ਸੀ ਭਾਰਤ ਦੇ ਵਿੱਚ, ਗਰੀਬ ਜਿਹੜੇ ਮੁਸਲਮਾਨ ਹੈ ਉਹਨਾਂ ਨਾਲ ਟਕਰਾਅ, ਉਹਨਾਂ ਤੋਂ ਸਬਜ਼ੀਆਂ, ਕੋਰੋਨਾ ਦੇ ਕਾਲ ਵਿੱਚ ਉਹਨਾਂ ਸਬਜ਼ੀਆਂ ਲੈਣਾ, ਫਰੂਟ ਲੈਣਾ, ਇਹ ਜਿਹੜਾ ਸਿੱਖੀ ਦਾ ਸਿਧਾਂਤ ਨਹੀਂ ਹੈ। ਸਿੱਖੀ ਗੁਣਾਂ ਤੇ ਔਗਣਾਂ ਦੇ ਅਨੁਸਾਰ ਚੱਲਦੀ ਹੈ, ਮੈਰਿਟ ਤੇ ਚੱਲਦੀ ਹੈ, ਏਦਾਂ ਨਹੀਂ। ਜਿਹੜਾ ਬੰਦਾ ਕੋਈ ਕਿਸੇ ਵੀ ਧਰਮ ਦਾ ਹੈਗਾ, ਮੰਨ ਲਓ ਜੇ ਕੋਈ ਅੰਮ੍ਰਿਤਧਾਰੀ ਮੇਰੇ ਵਰਗਾ ਹੋ ਕੇ ਬੇਈਮਾਨ ਆਪਣੀ ਸੋਸਾਇਟੀ ਨਾਲ ਬੇਈਮਾਨੀ ਕਰਦਾ ਹੈ, ਉਹ ਗਲਤ ਚੀਜ਼ਾਂ ਵੇਚਦਾ ਆ, ਤਾਂ ਉਹਨੂੰ ਇਹ ਕੋਈ ਲਾਇਸੈਂਸ ਨਹੀਂ ਹੈਗਾ। ਤੇ ਦੂਜੇ ਪਾਸੇ ਜਿਹੜਾ ਆ ਕੋਈ ਬੰਦਾ ਬਾਹਰੋਂ ਆਇਆ ਸਿੱਖੀ ਦੇ ਵਿੱਚ, ਕੋਈ ਤੂੰ ਕਿਸੇ ਨੇ ਦਿੱਸੇ ਬਾਹਰ ਆ ਜੀ, ਉਹ ਇੱਕ ਬੜੀ ਕਮਾਲ ਦੀ ਗੱਲ ਆ ਕਿ ਅਸੀਂ ਗੁਰੂ ਨਾਨਕ ਦੀ ਸਿੱਖੀ ਨੂੰ ਧਾਰਨ ਕੀਤਾ ਹੋਇਆ, ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ ਦਾ ਅਸੀਂ ਹੋਕਾ ਦਿੰਦੇ ਹਾਂ, ਲਾਊਡ ਸਪੀਕਰ ਲਾ ਲਾ ਕੇ ਸੰਗ ਪਾੜ ਪਾੜ ਕੇ, ਅਸੀਂ ਕਿਰਤੀ ਹਾਂ, ਉਹ ਭਈਏ ਸਾਡੇ ਕੋਲ ਕੰਮ ਕਰਨ ਆਉਂਦੇ ਨੇ, ਚਾਹੀਦਾ ਤਾਂ ਇਹ ਸੀ ਵੀ ਉਹ ਸਾਡੀਆਂ ਆਦਤਾਂ ਅਡੋਪਟ ਕਰਦੇ, ਅਸੀਂ ਉਹਨਾਂ ਦੀ ਬਜਾਏ ਹਮਕੋ ਤੁਮਕੋ ਬੋਲਣ ਦੀ ਬਜਾਏ ਅਸੀਂ ਉਹਨਾਂ ਨੂੰ ਪੰਜਾਬੀ ਸਿਖਾਉਂਦੇ, ਆਪਣੇ ਸਿੱਖੀ ਸਿਧਾਂਤ ਦੱਸਦੇ, ਉਹ ਦੱਸਣ ਦੀ ਬਜਾਏ ਅਸੀਂ ਨਾ ਤਾਂ ਉਹਨਾਂ ਦੀਆਂ ਆਦਤਾਂ ਆਪਣੇ ਅੰਦਰ ਲੈ ਲਈਆਂ, ਨਸ਼ਾ ਵੀ ਲੈ ਲਿਆ, ਸਭ ਕੁਝ ਲੈ ਲਿਆ, ਅਤੇ ਹੁਣ ਅਸੀਂ ਉਹਨਾਂ ਨਾਲ ਲੜਦੇ ਹਾਂ ਜਦੋਂ ਕਿ ਉਹ ਸਾਡੇ ਕੋਲ ਆਏ ਆ, ਅਸੀਂ ਉਹਨਾਂ ਅਸੀਂ ਵਿਦੇਸ਼ 'ਚ ਜਾਂਦੇ ਹਾਂ, ਸਾਨੂੰ ਸਭ ਤੋਂ ਪਹਿਲਾਂ ਪ੍ਰਾਇਓਰਟੀ ਹੁੰਦੀ ਹੈ ਵੀ ਉਹਨਾਂ ਦੀ ਭਾਸ਼ਾ ਸਿੱਖੀਏ, ਅਸੀਂ ਤਾਂ ਉਹਨਾਂ ਦੀ ਲੈਂਗੁਏਜ 'ਚ ਗੱਲ ਕਰ ਸਕਾਂਗੇ, ਅਸੀਂ ਕੋਈ ਕੰਪਨੀ 'ਚ ਕੰਮ ਕਰਾਂਗੇ। ਇੱਥੇ ਆ ਕੇ ਜੇ ਸਾਡੀ ਮਜਬੂਰੀ ਅਸੀਂ ਉਹਨਾਂ ਨੇ ਨਹੀਂ ਬਣਾ ਸਕੇ ਤੇ ਕਿਤੇ ਨਾ ਕਿਤੇ ਗਲਤੀ ਤੇ ਸਾਡੀ ਆਪਣੀ ਹੈ ਨਾ। ਬਿਲਕੁਲ, ਤੁਸੀਂ ਮੈਂ ਬੰਸ ਸਿੰਘ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਪਿਛਲੇ ਸਾਲ ਜਿਹੜਾ ਬੱਚਾ ਪੰਜਾਬੀ ਪੰਜਾਬ ਬੋਰਡ 'ਚੋਂ ਟੌਪ ਕੀਤਾ ਪੰਜਾਬੀ ਦੇ ਵਿੱਚ, ਤੇ ਉਹ ਪ੍ਰਵਾਸੀ ਮਜ਼ਦੂਰਾਂ ਦੀ ਲੜਕੀ ਹੈ। ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਅੱਜ ਹੁਣ ਪੰਜਾਬੀ ਸਰਕਾਰ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਉਹਨਾਂ 'ਚ ਪੜ੍ਹ ਰਹੇ ਆ, ਸਾਡੇ ਬੱਚੇ ਤਾਂ ਅਸੀਂ ਕੱਢ ਲਏ ਉਹਨਾਂ ਸਕੂਲਾਂ 'ਚ, ਹਾਂ, ਤੇ ਉਹਦੇ ਵਿੱਚ ਜਿਹੜੇ ਬੱਚੇ ਕਰ ਰਹੇ ਨੇ ਪੰਜਾਬੀ ਤਾਂ ਉਹ ਪੜ੍ਹ ਰਹੇ। ਤੁਹਾਡੇ ਚੰਡੀਗੜ੍ਹ 'ਚ ਅਸੀਂ ਖੜੇ ਹਾਂ, ਚੰਡੀਗੜ੍ਹ ਦੇ ਕਿੰਨੇ ਜਿਹੜੇ ਅਲੀਟ ਸਿੱਖ ਹੈ ਜਿਨ੍ਹਾਂ ਦੇ ਬੱਚਿਆਂ ਨੂੰ ਪੰਜਾਬੀ ਆਉਂਦੀ ਆ, ਜਾਂ ਉਹ ਕਾਰੋਬਾਰੀ ਦੱਸਣ, ਜਾਂ ਸਾਡੇ ਵੱਡੇ ਲੀਡਰਾਂ ਦੇ ਬੱਚੇ ਦੱਸਣ ਜਿਨ੍ਹਾਂ ਨੂੰ ਪੰਜਾਬੀ ਲਿਖਣੀ ਆਉਂਦੀ ਆ, ਕਰਨੀ ਆਉਂਦੀ ਆ। ਜਦੋਂ ਪੰਜਾਬੀ ਨਾਲ ਤੁਸੀਂ ਵਿਦਿਆਵਾ ਦਿੱਤਾ ਹੋਇਆ ਆ, ਤੇ ਜਿਹੜਾ ਗਰੀਬ ਕਰ ਰਿਹਾ, ਮੈਂ ਕਿਹਾ ਬਿਲਕੁਲ ਐਵੇਂ ਦੇ ਡਾਟੇ ਹੈਗੇ ਆ ਵੱਡੀ ਗਿਣਤੀ ਦੇ ਵਿੱਚ ਜਿੱਥੇ ਪ੍ਰਵਾਸੀ ਮਜ਼ਦੂਰਾਂ ਨੇ ਸਿੱਖੀ ਧਾਰਨ ਕਰ ਲਈ ਆ। ਅਸੀਂ ਦੇਖਿਆ ਸਾਡੇ ਸਿੱਖ ਸੰਘਰਸ਼ ਦੇ ਵਿੱਚ ਵੀ ਜਿਹੜੇ ਬੰਦੇ ਯੂਪੀ ਬਿਹਾਰ ਤੋਂ ਆ ਕੇ ਸਾਡੇ ਵਿੱਚ ਸ਼ਾਮਿਲ ਹੋਏ ਸੀਗੇ, ਉਹਨਾਂ ਦੇ ਬਹੁਤ ਪੋਜ਼ਿਟਿਵ ਰੋਲ ਹੀ ਰਿਹਾ ਹੈਗਾ, ਉਹਨਾਂ ਨੇ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ, ਇੱਦਾਂ ਨਹੀਂ ਵੀ ਉੱਧਰੋਂ ਨਹੀਂ ਆਏ, ਬੱਚੇ ਸਾਰੇ ਹੁੰਦਾ ਆ ਆਏ ਆ। ਤੋ ਇੱਕ ਅਸੀਂ ਜਿਹੜੀ ਸਪੇਸ ਖਾਲੀ ਕੀਤੀ ਆ, ਕਿੰਨੀ ਖਾਲੀ ਕਰਨੀ ਆ, ਉਹਨੂੰ ਕਿਸ ਤਰ੍ਹਾਂ ਡੀਲ ਕਰਨਾ, ਸਾਡੇ 'ਤੇ ਅਸੀਂ ਵੱਡੀ ਸੋਸਾਇਟੀ ਕਰਨੀ ਆ। ਹਾਂ, ਇਹ ਗੱਲ ਹੈਗੀ ਆ ਕਿ ਇਹਦੇ ਕੁਝ ਰਾਜਨੀਤਿਕ ਕਾਰਨਾਂ ਕਰਕੇ ਕੁਝ ਪਾਰਟੀਆਂ ਨੇ ਇਸ ਗੱਲ ਨੂੰ ਬੂਸਟ ਕੀਤਾ ਹੈਗਾ ਆ, ਇਸ ਨੂੰ ਇਹ ਵਪਾਰੀ ਨੂੰ ਉਤਸ਼ਾਹ ਦਿੱਤਾ ਹੈਗਾ ਕਿ ਸਿੱਖਾਂ ਦੀ ਆਬਾਦੀ ਘਟਾਉਣ ਵਾਸਤੇ ਅਸੀਂ ਇਹਨੂੰ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹਾਂ ਲੁਧਿਆਣੇ ਦੇ ਵਿੱਚ। ਲੇਕਿਨ ਹੁਣ ਜਿਹੜਾ ਇੱਕ ਵੱਖਰਾ ਟ੍ਰੈਂਡ ਵੀ ਆ ਗਿਆ ਆ ਕਿ ਬਿਹਾਰ 'ਚ ਹੁਣ ਆਧਾਰ ਕਾਰਡ ਦੇ ਜੁੜਨ ਦੇ ਨਾਲ ਜਿਹੜੇ ਬੈਨੀਫਿਟ ਉਹਨਾਂ ਨੂੰ ਬਾਹਰ ਮਿਲਦੇ ਆ ਉਹ ਪੰਜਾਬ 'ਚ ਨਹੀਂ ਮਿਲਦੇ, ਇਸ ਕਰਕੇ ਹੁਣ ਕੁਝ ਵੋਟਾਂ ਜਿਹੜੀਆਂ ਨੇ ਕੱਟੀਆਂ ਵੀ ਜਾ ਰਹੀਆਂ, ਡਬਲ ਵੋਟਾਂ ਨੇ, ਪਰ ਫਿਰ ਵੀ ਅਸੀਂ ਕਿੰਨਾ ਕਰਿਆ ਸਾਡੇ ਜਿਹੜੇ ਵੱਡੇ ਸ਼ਹਿਰ ਨੇ ਮਹਾਨਗਰ ਨੇ ਉਹਨਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਪ੍ਰਵਾਸੀ ਮਜ਼ਦੂਰ ਨੇ, ਤੇ ਕੋਈ ਵੀ ਪਾਰਟੀ ਉਹ ਆਪਸ 'ਚ, ਕਿਉਂਕਿ ਜਦੋਂ ਤੁਸੀਂ ਬਾਹਰੋਂ ਆਏ ਹੁੰਦੇ ਨਾ ਅਸੀਂ ਵੀ ਬਾਹਰਲੇ ਦੇਸ਼ਾਂ ਜਾ ਕੇ ਆਪਣੇ ਬਹੁਤ ਨੈਟਵਰਕ 'ਚ ਜਥੇਬੰਦ ਹੁੰਦੇ ਹਾਂ, ਉਹ ਜਥੇਬੰਦ ਨੇ, ਜਦੋਂ ਵੀ ਕਿਸੇ ਪ੍ਰਵਾਸੀ ਮਜ਼ਦੂਰ ਤੇ ਕੋਈ ਵਿਪਤਾ ਹੁੰਦੀ ਉਹ ਸਾਰੇ ਇਕੱਠੇ ਹੋ ਜਾਂਦੇ ਛੋਟਾ ਸਮਾਜ। ਇਹ ਇਕੱਲਾ ਪੰਜਾਬ ਵਿੱਚ ਅਸੀਂ ਨਹੀਂ ਪਰ ਪੰਜਾਬ ਤੋਂ ਬਾਹਰ ਸਾਡੇ ਸਿੱਖ ਵੀ ਜਥੇਬੰਦ ਹੈਗੇ ਆ। ਬਿਲਕੁਲ, ਤਾਂ ਹੀ ਉਹ ਸਰਵਾਈਵ ਕਰ ਗਿਆ ਨਾ, ਤਾਂ ਹੀ ਸਾਡੇ ਲੋਕਾਂ ਨੇ ਉੱਥੇ ਵੱਡੇ ਵੱਡੇ ਬਿਜ਼ਨਸ ਸਰਵਾਈਵ ਕੀਤਾ। ਇੱਥੇ ਅਸੀਂ ਇੱਕ ਦੂਜੇ ਜੜਾ ਵੜਨ ਤੇ ਬੈਠੇ ਹੋਏ ਆ। ਬਿਲਕੁਲ, ਇਹ ਹੁੰਦਾ ਜਿੱਥੇ ਤੁਸੀਂ ਬਹੁਤ ਗਿਣਤੀ ਚੋਂ ਲਾਪਰਵਾਹ ਹੁੰਦੇ ਹੋ
ਵੇਚਲੇ ਹੁੰਦੇ ਹੋ ਤੇ ਉਹ ਉਹ ਜੋ ਕੁਝ ਸਾਡੇ ਸਾਹਮਣੇ ਆ ਰਿਹਾ ਹੁੰਦਾ ਹੈ ਇਹ ਜਿਹੜਾ ਨੇਚਰ ਵਰਤਾਰਾ ਹੈ ਕੁਦਰਤੀ ਵਰਤਾਰਾ ਹੈ ਇਹ ਹਰ ਥਾਂ ਤੇ ਡਾਕਟਰ ਸਾਹਿਬ ਇੱਕ ਦੂਜਾ ਸਵਾਲ ਐਮਐਸਪੀ ਤੇ ਕਾਲੇ ਕਾਨੂੰਨ ਨੂੰ ਲੈ ਕੇ ਦਿੱਲੀ ਅਸੀਂ 13 ਮਹੀਨੇ ਲਗਭਗ ਬੈਠੇ ਰਹੇ ਤੇ 600 ਤੋਂ ਵੱਧ ਅਸੀਂ ਬੰਦੇ ਵੀ ਗਵਾਏ ਆਪਣੇ ਹੁਣ ਫਿਰ ਡਾਂਗਾ ਖਾਂਦੇ ਪਏ ਆ ਚਾਹੇ ਹਰਿਆਣਾ ਹੋਵੇ ਚਾਹੇ ਪਟਿਆਲਾ ਹੋਵੇ ਵੀ ਅਸੀਂ ਕੋਈ ਵੀ ਅੰਦੋਲਨ ਇੰਨਾ ਪੈਸਾ ਇੰਨੀ ਐਨਰਜੀ ਇੰਨਾ ਤਾਮ ਝਾਮ ਲਾਉਣ ਤੋਂ ਬਾਅਦ ਵੀ ਅਸੀਂ ਸਕਸੈਸ ਕਿਉਂ ਨਹੀਂ ਹੁੰਦੇ ਕੀ ਕਾਰਨ ਆ ਇਸ ਤਰ੍ਹਾਂ ਜੀ ਕਈ ਵਾਰੀ ਕੁਦਰਤ ਤੁਹਾਨੂੰ ਬਹੁਤ ਮੌਕੇ ਦਿੰਦੀ ਹੈ ਜੀ ਜੀ ਇਹ ਕਿਸਾਨ ਸੰਘਰਸ਼ ਹੈ ਜਿਹੜਾ ਇਹ ਕਿਸਾਨ ਲੀਡਰਾਂ ਕਿਸਾਨ ਜਥੇਬੰਦੀਆਂ ਦੀ ਜਿਹੜੀ ਕਲਪਨਾ ਸੀ ਉਦੋਂ ਬਾਹਰਾ ਸੀ ਇਹਦੇ ਵਿੱਚ ਉਮੀਦ ਨਾ ਕਿਸਾਨਾਂ ਨੂੰ ਸੀ ਨਾ ਲੋਕਾਂ ਨੂੰ ਸੀ ਜੀ ਜੀ ਇਹ ਲੋਕ ਜਿਹੜਾ 47 ਤੋਂ ਲੈ ਕੇ ਹੁਣ ਤੱਕ ਸਾਡੇ ਸਮਾਜ ਦੇ ਮਸਲੇ ਲਟਕਦੇ ਆ ਰਹੇ ਆ ਉਹਨਾਂ ਦੇ ਵਿੱਚੋਂ ਜਿਹੜੀ ਬੇਚੈਨੀ ਪੈਦੀ ਉਹਦਾ ਇੱਕ ਪ੍ਰਤੀਕਰਮ ਸੀ ਜਿਹੜਾ ਅਸੀਂ ਕਿਸਾਨ ਅੰਦੋਲਨ ਦੇ ਤੇ ਕਿਸਾਨ ਅੰਦੋਲਨ ਇੱਕ ਵਰਤਾਰਾ ਐਡਾ ਵੱਡਾ ਸੀਗਾ ਕਿ ਦੁਨੀਆ ਦੇ ਜਿਹੜੇ ਇਹ ਵੱਡੇ ਸਕਾਲਰ ਨੇ ਐਂਥਰੋਪੋਲੋਜੀ ਦੇ ਜਿਹਨਾਂ ਨੂੰ ਲੋਕ ਮੰਨਦੇ ਆ ਜਿਹੜੇ ਅਥਾਰਟੀ ਆ ਉਹਨਾਂ ਨੇ ਵੀ ਕਿਹਾ ਸੀਗਾ ਕਿ ਦੁਨੀਆ ਨੂੰ ਕੋਈ ਲਾਈਟ ਦੇ ਕੇ ਜਾਏਗਾ ਲੇਕਿਨ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਜਿਹੜੀਆਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਉਹ ਉਸ ਅੰਦੋਲਨ ਸੰਘਰਸ਼ ਦੇ ਹਾਣ ਦੀਆਂ ਨਹੀਂ ਸੀ ਉਹਨਾਂ ਦੀ ਲੀਡਰ ਉਹਨਾਂ ਦੀ ਹਾਣ ਦੀ ਨਹੀਂ ਸੀ ਉਹ ਨਹੀਂ ਸਮਝ ਸਕੇ ਇੱਥੋਂ ਦੀ ਸਿਆਸਤ ਨੂੰ ਉਹ ਨਹੀਂ ਜਿਹੜੇ ਪੈਂਤੜੇ ਅਪਣਾ ਸਕੇ ਜੇ ਪੰਜਾਬ ਦੇ ਵਿੱਚ ਕਿਉਂਕਿ ਉਹ ਨਿਰੋਲ ਆਰਥਿਕਵਾਦੀ ਕਿ ਉਹਨਾਂ ਦਾ ਜਿਹੜਾ ਅੱਜ ਵੀ ਜਿਹੜਾ ਸੰਘਰਸ਼ ਹੈ ਕਿਸਾਨਾਂ ਦਾ ਉਹ ਇਸ ਗੱਲ 'ਤੇ ਨਹੀਂ ਕਿ ਪੰਜਾਬ ਦੇ ਵਿੱਚ ਹੁਣ ਵੱਡੇ ਚਾਰ ਜਿਹੜੇ ਆ ਮਾਰ ਕੱਢੇ ਜਾ ਰਹੇ ਆ ਉਹਨਾਂ ਦੇ ਵਿੱਚ ਪੰਜਾਬ ਦੇ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ ਉਹ ਰਿਕਵਰ ਹੋਣੀ ਹੈ ਉਹ ਹੁਣ ਕਿਸਾਨਾਂ ਦਾ ਰੌਲਾ ਤਾਂ ਹੈ ਵੀ ਸਾਨੂੰ 6 ਲੱਖ ਨਹੀਂ ਸਾਨੂੰ 10 ਲੱਖ ਦੋ ਇਹੀ ਰੌਲਾ ਆ ਇਹ ਸਮੱਸਿਆ ਨਹੀਂ ਹੈਗੀ ਸਮੱਸਿਆ ਅਸਲ 'ਚ ਇੱਕ ਉਹ ਵਿਕਾਸ ਦੇ ਮਾਡਲ ਦੀ ਹੈ ਜਿਹੜਾ ਜਿਹਦੇ ਵਿੱਚ ਨਾ ਪਿੰਡ ਲਈ ਕੋਈ ਥਾਂ ਆ ਨਾ ਗਰੀਬ ਲਈ ਥਾਂ ਆ ਹੁਣ ਗੌਰਮੈਂਟ ਨੇ ਪਿੱਛੇ ਕਈ ਸਾਲ ਪਹਿਲਾਂ ਇੱਕ ਪਾਲਿਸੀ ਬਣਾਈ ਹੈ ਦੁਨੀਆ ਭਰ ਦੇ ਵਿੱਚ ਪਾਲਿਸੀ ਚੱਲਦੀ ਹੈ ਜਦੋਂ ਕਿਸੇ ਵੀ ਥਾਂ ਕਿਸੇ ਦੀ ਅਕੁਆਇਰ ਕਰਨੀ ਹੁੰਦੀ ਇੱਕ ਪਾਲਿਸੀ ਹੁੰਦੀ ਆ ਮੰਨ ਲਓ ਪਿੰਡ ਦੇ ਵਿੱਚ ਮੇਰੇ ਪਿੰਡ ਦੇ ਨੂੰ ਅਕੁਆਇਰ ਕਰਨੀ ਹੈ ਜ਼ਮੀਨ ਮੇਰੇ ਪਿੰਡ ਨੂੰ ਉਜਾੜਨਾ ਆ ਤਾਂ ਗੌਰਮੈਂਟ ਦੀ ਪਾਲਿਸੀ ਹੁੰਦੀ ਆ ਕਿ ਜਿਹੜੇ ਕਿਸਾਨ ਆ ਜ਼ਮੀਨਾਂ ਦੇ ਮਾਲਕ ਆ ਉਹਨਾਂ ਨੂੰ ਮੁਆਵਜ਼ਾ ਦੇ ਦਿਓ ਮਸਲਾ ਇੱਥੋਂ ਤੱਕ ਨਹੀਂ ਹੈ ਜਿਹੜਾ ਮੇਰੇ ਪਿੰਡ ਦਾ ਘੁਮਾਰ ਆ ਉਹਨੇ ਕੀ ਕਰਨਾ ਹੈ ਜਿਹੜਾ ਮੇਰੇ ਪਿੰਡ ਦਾ ਮੋਚੀ ਆ ਉਹ ਕੀ ਕਰੇਗਾ ਜਿਹੜੇ ਉਹਦੇ ਨਾਲ ਹੋਰ ਡਿਪੈਂਡ ਲੋਕ ਨੇ ਉਹਨਾਂ ਦਾ ਵਸੇਵੇ ਦਾ ਕੀ ਜਦੋਂ ਤੁਸੀਂ ਉਹ ਨਹੀਂ ਐਡਰੈਸ ਕਰੋਗੇ ਕਿਸਾਨ ਤੇ ਕੇਵਲ ਆਪਣੀਆਂ ਜਿਹੜੀਆਂ ਜ਼ਮੀਨਾਂ ਤੱਕ ਹੀ ਸੀਮਤ ਨੇ ਉਹ ਆਪਣੇ ਤੱਕ ਰੱਖਦੇ ਆ ਐਮ ਐਸ ਪੀ ਕਰ ਦਿਓ ਐਮ ਐਸ ਪੀ ਇਹ ਇੱਕ ਹੁਣ ਇਹ ਮੰਗ ਹੈ ਐਮ ਐਸ ਪੀ ਦੀ ਐਮ ਐਸ ਪੀ ਹਿੰਦੁਸਤਾਨ 'ਚ ਇੱਕ ਹੋ ਹੀ ਨਹੀਂ ਸਕਦੀ ਜੀ ਜੀ ਜਿਹੜਾ ਮੱਕੀ ਪੰਜਾਬ 'ਚ ਬੀਜ ਕੇ ਖਰਚਾ ਆਉਂਦਾ ਹੈ ਉਹ ਬਿਹਾਰ 'ਚ ਨਹੀਂ ਆਉਂਦਾ ਉਹ ਮਹਾਰਾਸ਼ਟਰ 'ਚ ਨਹੀਂ ਆਉਂਦਾ ਹਰ ਥਾਂ ਦੇ ਆਪਣੇ ਭੂਗੋਲਿਕ ਖਰਚੇ ਆ ਆਪਣੀ ਜ਼ਮੀਨ ਦੀ ਵੈਲਿਊ ਪੰਜਾਬ ਦੇ ਵਿੱਚ 80,000 ਰੁਪਇਆ ਠੇਕਾ ਆ ਕਿਤੇ 10,000 ਰੁਪਇਆ ਠੇਕਾ ਆ ਉਹਨੂੰ ਤੁਸੀਂ ਇੱਕ ਸੇਮ ਕਿਵੇਂ ਕਰ ਦੋਗੇ ਪੋਸੀਬਲ ਹੋਣਾ ਹੀ ਨਹੀਂਗਾ ਤੇ ਇਹਦੇ ਨਾਲ ਜਿਹੜਾ ਇਹ ਸਾਡੇ ਹੋਰ ਸੰਕਟ ਹੋਣਗੇ ਸਮਾਜ ਦੇ ਜੀ ਕਿਉਂਕਿ ਸਿੱਕਮ ਦੇ ਵਿੱਚ ਪ੍ਰਧਾਨ ਮੰਤਰੀ ਕਰ ਰਿਹਾ ਕੁਦਰਤੀ ਖੇਤੀ ਦਾ ਪ੍ਰੋਜੈਕਟ ਲੇਕਿਨ ਅਸੀਂ ਦੇਖਿਆ ਆ ਉਹ ਸਿੱਕਮ ਦਾ ਆਪਣਾ ਗਿਦਾਰਾ ਨਹੀਂ ਹੋ ਰਿਹਾ ਉਹਨੂੰ ਬਾਹਰ ਲੈਣਾ ਆਪਣਾ ਉੱਥੇ ਨਾਜ ਦਾ ਸੰਕਟ ਪੈਦਾ ਹੋ ਗਿਆ ਜੇ ਦੁਨੀਆ ਦੇ ਵਿੱਚ ਕਈ ਥਾਵਾਂ ਤੇ ਹੁਣ ਦੰਗੇ ਹੋ ਰਹੇ ਆ ਸਾਡੇ ਸਾਹਮਣੇ ਪਾਕਿਸਤਾਨ 'ਚ ਕੀ ਹੋ ਰਿਹਾ ਪਾਕਿਸਤਾਨ ਬੇਅੰਤ ਸਿੰਘ ਜੀ ਉਹ ਧਰਤੀ ਹੈ ਜਿਹੜੀ ਸਭ ਤੋਂ ਦੁਨੀਆ ਦੀ ਮੰਨੀ ਪਰਨੀ ਧਰਤੀ ਹੈ ਜੀ ਲੇਕਿਨ ਉਹਨਾਂ ਦੀ ਜਿਹੜੀ ਪਾਲਿਸੀ ਹੈਗੀ ਆ ਖੇਤੀ ਦੀ ਉਹਨੂੰ ਲੈ ਕੇ ਅੱਜ ਉੱਥੇ ਜਿਹੜਾ ਪਾਕਿਸਤਾਨ ਦੇ ਵਿੱਚ ਵੱਡਾ ਸੰਕਟ ਅਨਾਜ ਦਾ ਪੈਦਾ ਹੋਇਆ ਬਿਲਕੁਲ ਜੇ ਇਹ ਭਾਰਤ 'ਚ ਵੀ ਹੋ ਸਕਦਾ ਇਹ ਪੰਜਾਬੀ ਕਿਸਾਨਾਂ ਨੂੰ ਸਿੱਖ ਕਿਸਾਨਾਂ ਨੂੰ ਸਿਹਰਾ ਜਾਂਦਾ ਹੈ ਕਿ ਉਹਨਾਂ ਨੇ ਹਿੰਦੁਸਤਾਨ ਦੀ ਜਿਹੜੀ ਅੱਗੇ ਆ ਅਨਾਜ ਦੇ ਭੰਡਾਰ ਭਰ ਦਿੱਤੇ ਹੈ ਤੇ ਉਹ ਸੰਕਟ ਹਾਲੇ ਨਹੀਂ ਆਇਆ ਪਰ ਜੇਕਰ ਪਾਲਿਸੀਆਂ ਸਰਕਾਰ ਦੀਆਂ ਰਹੀਆਂ ਤੇ ਆ ਸਕਦਾ ਹੈ ਹੁਣ ਇਹ ਹੈ ਕਿ ਐਮਐਸਪੀ ਵਾਸਤੇ ਕਿਉਂਕਿ ਜਿਹੜਾ ਵਾਅਦਾ ਕੀਤਾ ਸੀਗਾ ਮੋਦੀ ਸਾਹਿਬ ਨੇ ਉਹ ਥਾਂ ਥਾਂ ਤੇ ਕਹਿ ਰਹੇ ਆ ਡਬਲ ਇੰਜਨ ਸਰਕਾਰ ਬਣਾਓ ਜੀ ਕਿ ਵਿਕਾਸ ਕਿਵੇਂ ਹੋਏਗਾ ਤੇ ਸਾਡੇ ਸਾਹਮਣੇ ਆ ਹਰਿਆਣਾ ਦੀ ਡਬਲ ਇੰਜਨ ਸਰਕਾਰ ਹੈ ਉੱਥੇ ਤਾਂ ਬੀਜੇਪੀ ਦੀ ਸਰਕਾਰ ਹੈ ਉੱਤੇ ਵੀ ਥੱਲੇ ਵੀ ਹੈ ਲੇਕਿਨ ਉਹ ਸੂਰਜਮੁਖੀ ਜਿਹੜੇ ਕੇਂਦਰ ਸਰਕਾਰ ਨੇ ਮਿੱਥੀ ਐਮਐਸਪੀ ਉਹ ਨਹੀਂ ਵੇਚ ਸਕਦੇ 1,000 ਰੁਪਇਆ ਘੱਟ 2,000 ਰੁਪਇਆ ਘੱਟ ਹੈ ਲੇਕਿਨ ਜਿਹੜਾ 1,000 ਰੁਪਇਆ ਸਰਕਾਰ ਕਾਂਗਰਸ ਨੇ ਕਿਹਾ ਆਪਣੀ ਹਰਿਆਣਾ ਸਰਕਾਰ ਨੇ ਕਿਹਾ ਆ ਉਹਦੇ ਨਾਲ ਵੀ ਗੈਪ ਹੈ ਸੋ ਹੁਣ ਉਹਨੂੰ ਭਰਨ ਵਾਸਤੇ ਜਿਹੜਾ ਮੋਰਚ ਉੱਥੇ ਲੱਗਿਆ ਹੈ ਧਰਨਾ ਲੱਗਿਆ ਆ ਉਹ ਕੱਲ੍ਹ ਹੋ ਗਿਆ ਸਮਝੌਤਾ ਸਰਕਾਰ ਨੇ ਫਿਰ ਵਾਅਦਾ ਕਰਤਾ ਹੈ ਉਹਨਾਂ ਨਾਲ ਕਿ ਅਸੀਂ ਜਿਹੜਾ ਆ ਉਹ ਐਮਐਸਪੀ ਤੇ ਖਰੀਦਾਂਗੇ ਤਾਂ ਇਹ ਵੀ ਕਹਿ ਤਾ ਕਿ ਜਿਹੜੇ ਗ੍ਰਿਫਤਾਰ ਆਗੂ ਨੇ ਉਹ ਛੱਡ ਦਿੱਤੇ ਜਾਣਗੇ ਲੇਕਿਨ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਹੈਗੇ ਆ ਡੱਲੇਵਾਲ ਸਾਹਿਬ ਨੂੰ ਅੰਦਰ ਕੀਤਾ ਹੋਇਆ ਆ ਲੇਕਿਨ ਇਹਦੇ ਵਾਸਤੇ ਕਿਸਾਨ ਲੀਡਰਾਂ ਨੂੰ ਆਪਣੀ ਚੌਧਰ ਛੱਡ ਕੇ ਇੱਕ ਸਾਂਝੇ ਤੌਰ ਤੇ ਜਿਸ ਤਰ੍ਹਾਂ ਸੰਯੁਕਤ ਮੋਰਚਾ ਬਣਾਇਆ ਸੀਗਾ 32 ਕਿਸਾਨ ਯੂਨੀਅਨ ਨੇ ਕਿੰਨੀ ਵੱਡੀ ਟ੍ਰੈਜਡੀ ਆ ਉਹ 32 ਅੱਜ ਜਿਹੜੀਆਂ ਨੇ ਉਹ 70 ਤੋਂ ਉੱਪਰ ਹੋ ਚੁੱਕੀਆਂ ਦੂਜੀ ਗੱਲ ਇੱਕ ਹੋਰ ਡਾਕਟਰ ਸਾਹਿਬ ਗੱਲ ਇੱਥੇ ਕੋਡ ਕਰਨ ਵਾਲੀ ਹੈ ਅੱਜ ਕਿਸਾਨ ਧਰਨੇ ਲਾਉਂਦੇ ਨੇ
धरने लाने तो बाद मेरे थोड़े ज ABC किसी के मन में जरूर आता है कि किसान धरने पैसे लैन खातर नहीं ला रहे सरकार भी ये गल लोगों के मन च पा रही ने कि किसान का काम ही धरने लाना रह गया वा जदों की अपने ढिड लिए ला रहे हैं इक्का दुक्का हो गए जो पैसे कमाने लाते हो बहुते तो अज यही गल पाई जा रही है सारे मन बेयंत सिंह जी डायरेक्टिव सिरजा जा रहा गवर्नमेंट ने सिरजना होंगे आ मैं नहीं कहता सारे किसान आगू जे दुग्ध धोते है बहुत सारे शिकायत भी हो पर सारे पंजाब नहीं कर सकते जे जरा जिन्ना पंजाब इस चीज़ में जथेबंद किसान हैगा आ दो स्टेटा भारत में जिते जथेबंद किसान हैगा एक पंजाब है एक महाराष्ट्र है दोनों के किसान जोड़े हालत ने उसे किसान खुदकशियां हो रही ने तुम देखो खुद यदा की सबूत है तो देखो तुम देखो खुदकशियां उदू वधिया के घटिया पिछले साल नो अंकड़े तो 21 नालों वध गए जे वध गया तो प्रॉब्लम है बंदा जो मरदा तो लास्ट रस्ता होंगे देखो किसी बंद का जी नहीं करता मरन से वो लास्ट रस्ता होंगे आ वह अपना रहा वो हमदर्दी पेश आना चाहिए सरकारों को तो मैं लगता किसी सरकार किसानों टकराने की समर्था अज है नहीं लेकिन ये सिर्फ एक कोई रोल है कि किसान आगू कट्ठे होन वो लोगों दी भावनावां समझन लोगों दी मजबूरियां भी समझन नहीं लोग जड़े आ जे सरकारां दी गोडी लवा सकते तो जेकर उन्हां दी भावना अनुसार किसान लीडर ना चले उन्हां भी जड़ा अगले दिन तो कई दिक्कत आ सकदियां जी। एक लास्ट सवाल थोड़े शब्दों से जवाब दिओ MLA मानुका साहबा NRI कोठी पर कब्जा कर दी है NRI वीर कहते असी बहुत मदद की सरकार बना लगे जो साड़िया कोठियां जिदा कब्जे होन लग गए तो की बनेगा ये बिल्कुल जी जड़ा अनएथिक्स गल हैगी जिस तरह का भी असं उन्होंने सुन रहे हैं मानुके साहब का मैं नहीं पता उन्होंने किस रूप जे उस जिस कद के लीडर ने उन्होंने कोई झगड़े वाली कोठी लैनी नहीं चाहिए जी जे लैनी हो गल गलती है तो तुरंत उन्होंने सुधार लेना चाहिए जी क्योंकि जिस रस्ते तो वह चल पे है कि ये जे मालक असली कौन है नकली कौन है जो फैसला होएगा वो दसेंगे ये सानू सारे नू पता है कि सरकार दरबारों के इस तरह के जेड़े आ सबूत किस तरह बनते हैं कौन बना एडमिनिस्ट्रेशन की करता है हफ्ते का टाइम लिया गया कुछ ही पेश किया जा सकता वो सारा कुछ ही देखे ना जो कटारू चक के बंदे बकराए जा सकते हैं वापस ले सकते सरकार औखा होंगे आ लेकिन जरा जिस पद्धर से होना हैगा मीडिया जा चुकया आ जाए केस चलया गया आ ये परदे पा के सरना ने लास्ट में इन्हों खाली करना पैना देना पैना क्योंकि लोगों का सरकार वाला दुख हों ही है भावना होंगी है रोस हों फिर किस कोई ना कोई लभदा है माड़ा पासा जितों लंघना हो जितों बन टुट सकता है जो मेरे ख्याल सरकार एवं का मौका नहीं देना चाहिए जे करे हो गया तो जी कहते असं कट्टड़ ईमानदारे हाँ उन्होंने ईमानदारी से भी वड्डा जिहड़ा धब्बा लग जूगा तो हालांकि कई मसले हैगे आ ऑलरेडी जिहड़ी पार्टी आ जवाब नहीं दे सकती कि जिहड़े कट्टड़ ईमानदारी हैगी सीगी उन्होंने वड्डे वड्डे अहुदे आ जिहड़े दिल्ली तो लिया के दिते जाके दिते जा रहे राज्यसभा दी सीटां बाहरों दित्तियां गईयां ने ये सारे की किसी किस्म की बेईमानी है सी कि नहीं सवालों के घेरे च हैगी आ तो कट्टड़ ईमानदार कहन नाल नहीं उसे प्रैक्टिकल करना होना है वो मैंने कहा मानुके साहब नूं छेती तो छेती अपनी जिहड़ी गलती है उन्होंने दुरुस्त कर लेना चाहिए ए कोठी मैं नहीं लगता कि लेनी चाहिए है उन्होंने क्योंकि एक MLA तो बाहरों आके बंद कि इल्जाम ला सकता वा बिल बिल्कुल जे हैगी सच्चे ता ही ला रहे देखो वो तो धक्के उन्होंने जोड़ा समान है वह सीट के सारा कुछ होया आ किसी इतों का हाँ कोई बंदा जेडे भूमि माफिया के न जुड़े होंगे लोग ने प्रॉपर्टी जुड़े होंगे ने कोई ना कोई इस तरह दया जुदिया ने प्रॉपर्टी उन्होंने निगाह रखते हैं भी आ बंदे बाहर रेंगे आ इतने पिछे कोई मान लो उन्होंने चौकीदार छड़िया जां कोई रखने वाले छड़िया उन्हें मैनेज कर लेंगे जां कोई होर करके इस तरह के रस्ते अपनाउंदे सानू पता ही है इत्थे तां वड्डे वड्डे जिहड़े आ जाली काम हो जाते हैं आ तो छोटी जी गल हैगी जी बिल्कुल तो जदों खरीदने वाला बहुत ताकतवर हो उस तो मतलब होर भी जिहड़ा आ वो गंभीर हो जाता बिल्कुल जी डॉक्टर साहब पंजाब के मुद्दों बारे गलबात कर रहे थे सो जुड़े रहो अकाल चैनल के नाल धन्यवाद वाहेगुरु जी का खालसा वाहेगुरु जी की फतह।